ਪੁੱਤਰ ਆ ਛਿੱਤੀ ਸਿੱਧੀ ਕਰ ਪਹਿਲਾਂ ਛਿੱਤੀ ਹਾਂਜੀ ਪੁੱਤਰ ਲੋਕਾਂ ਦੀ ਛਾਤੀ ਤੇਰੀ ਛਿੱਤੀ ਹੈ ਅੰਦਰ ਦਾ ਥੋੜੀ ਜੀ ਕਿੱਡਾ ਤੂੰ ਅੱਛਾ ਲਵ ਯੂ ਜੀ ਪਹਿਲੇ ਤੇ ਮੈਨੂੰ ਵੈਲਕਮ ਬੈਕ ਪੂਰਾ ਤੇ ਕਰਨ ਦੋ ਜੀ ਪੁੱਤਰ ਤੂੰ ਪੂਰਾ ਪਹਿਲੇ ਦੱਸ ਇੱਕ ਵਾਰ ਜਵਾਬ ਹੈ ਪੂਰਾ ਨਹੀਂ ਨਾ ਹੈਗਾ ਨਾ ਜੀ ਜਿੰਨਾ ਤੂੰ ਕੀਤਾ ਬਹੁਤ ਹੈ ਉਹਨਾਂ ਨੂੰ ਪਤਾ ਹੀ ਹਮੇਸ਼ਾ ਹੀ ਉਹਨਾਂ ਦਾ ਸਵਾਗਤ ਕਰਨੇ ਸਵਾਗਤ ਹੈ ਜੀ ਹਾਂ ਲੋ ਜੀ ਵੈਲਕਮ ਬੈਕ ਹੈ ਤੁਹਾਡਾ ਸਵਾਗਤ ਹੈ ਮੈਂ ਕਰ ਦਿੰਦਾ ਜਿਹੜਾ ਇਹਦਾ ਰਹਿ ਗਿਆ ਸੀ ਬੱਲੇ ਬੱਲੇ ਵੀ ਬਾਬੇ ਨੇ ਮੋਬਾਈਲ ਲੈ ਲਿਆ ਬੱਲੇ ਬੱਲੇ ਵੀ ਬਾਬੇ ਨੇ ਮੋਬਾਈਲ ਲੈ ਲਿਆ ਬੱਲੇ ਬੱਲੇ ਵੀ ਬਾਬੇ ਨੇ ਮੋਬਾਈਲ ਲੈ ਲਿਆ ਮੋਬਾਈਲ ਹੈ ਮੋਬਾਈਲ ਦੀ ਜਗ੍ਹਾ ਜੇ ਰੇੜੇ ਲੈ ਲੈਂਦਾ ਨਾ ਤੇ ਤੈਨੂੰ ਜ਼ਿਆਦਾ ਕੰਮ ਦੇਣਾ ਸੀ ਉਹਨਾਂ ਨੇ ਪਹਿਲੇ ਪਹੁੰਚਾ ਦੇਣਾ ਸੀ ਕਿਤੇ ਵੀ ਜਾਣਾ ਮੋਬਾਈਲ ਤਾਂ ਮੈਂ ਲੈ ਲਿਆ ਪਰ ਮੈਨੂੰ ਇਹ ਚਲਾਉਣਾ ਨਹੀਂ ਆਉਂਦਾ ਅੱਛਾ ਪਹਿਲੇ ਗੇਅਰ 'ਚ ਚਲਾ ਲੈ ਜੇ ਨਹੀਂ ਜ਼ਿਆਦਾ ਤੇਜ਼ ਲੱਗਣ ਡਿਆ ਉਹ ਪਤਾ ਕੀ ਗੱਲ ਆ ਮੇਰਾ ਪੋਤਾ ਗਿਆ ਬਾਹਰਲੇ ਮੁਲਕ ਬਾਬਾ ਪਹਿਲੇ ਤੇ ਸਤਿ ਸ੍ਰੀ ਅਕਾਲ ਬਹੁਤ ਬਹੁਤ ਬਹਿ ਜਾ ਬਾਬਾ ਕਿ ਆਪਣੇ ਵੱਲੋਂ ਬੈਠਾ ਹੀ ਆ ਅੱਛਾ ਇਹ ਬੈਠਣ ਵਾਸਤੇ ਰੱਖੀ ਆ ਨਾ ਨਾ ਬਾਬਾ ਇਹ ਤੇ ਲੇਟਾ ਇੰਜ ਕਰਕੇ ਬੈਠਣ ਲਈ ਰੱਖੀ ਆ ਕਾਹਦੇ ਲਈ ਰੱਖੀ ਬਾਬਾ ਮੈਂ ਸੋਚਿਆ ਸੀ ਕਿ ਅੱਜ ਤੱਕ ਜੇ ਅਸੀਂ ਜ਼ਿੰਦਗੀ 'ਚ ਕੋਈ ਗੱਲ ਕਰੇ ਨਾ ਕੋਈ ਬੇਵਕੂਫੀ ਵਾਲੀ ਗੱਲ ਕਰਦੇ ਤੇ ਕੋਈ ਬੰਦਾ ਵਿੱਚੋਂ ਆ ਕਹਿੰਦਾ ਸੀ ਉਹ ਨਹੀਂ ਨਹੀਂ ਸਿਆਣੇ ਇਦਾਂ ਕਹਿੰਦੇ ਆ ਤੇ ਜੇ ਸਿਆਣੇ ਤੁਹਾਡੇ ਵਰਗੇ ਇਹੋ ਜਿਹੀ ਗੱਲਾਂ ਪੁੱਛਣ ਲੱਗ ਜਾਣਗੇ ਉਹ ਮੇਰੀ ਗੱਲ ਸੁਣ ਮੈਨੂੰ ਤੂੰ ਸਿਆਣਾ ਨਹੀਂ ਲੱਗਦਾ ਬਾਬਾ ਵੈਸੇ ਤੂੰ ਵੀ ਸਿਰਫ ਲੱਗਦਾ ਹੀ ਹੈ ਤੂੰ ਵੀ ਨਹੀਂ ਪਰ ਤੂੰ ਮੇਰੀ ਗੱਲ ਸੁਣ ਲਾ ਮੇਰੀ ਗੱਲ ਸੁਣ ਥਾਣੇਦਾਰਾ ਤੂੰ ਸੋਹਣਾ ਬਹੁਤ ਤਾਂ ਤੂੰ ਆ ਮੈਨੂੰ ਮੇਰਾ ਫੋਨ ਫੜ ਇਹ ਚਲਾਉਣਾ ਸਿੱਖਾ ਬਾਬਾ ਤੈਨੂੰ ਲੱਗਦਾ ਕਿ ਮੈਂ 17 ਦੇ ਸਾਹਮਣੇ ਮੋਬਾਈਲਾਂ ਦੀ ਮਾਰਕੀਟ 'ਚ ਕੰਮ ਕਰਦਾ ਮੇਰੀ ਸ਼ਕਲ ਤੋਂ ਲੱਗਾ ਤੈਨੂੰ ਕਿਤੇ ਇਹ ਕਮੈਂਟ ਫਿਲਟਰ ਨੂੰ ਕਰ ਮਾੜਾ ਜਾ ਹੁਣ ਇੱਧਰ ਨੂੰ ਕਰ ਤੈਨੂੰ ਦੇਖਿਆ ਤਾਂ ਹੈ ਨਹੀਂ ਕਿਤੇ ਉੱਥੇ ਮੈਂ ਲੈ ਬਈ ਬਾਬਾ ਹਰ ਫੋਨ ਨਾਲ ਜਿਹੜਾ ਅਟੈਚ ਹੋ ਜਾਂਦਾ ਨਾ ਹਾਂ ਟੁੱਟੇ ਚਾਰਜਰ ਵਰਗਾ ਮੂੰਹ ਆ ਬਾਬਾ ਮੈਂ ਤੈਨੂੰ ਨਹੀਂ ਕਹਿਣਾ ਮੈਂ ਬਜ਼ੁਰਗਾਂ ਦੀ ਰਿਸਪੈਕਟ ਕਰਨਾ ਆਪੇ ਲੈ ਲੈ ਇਸ ਗੱਲ ਨੂੰ ਜਨਾਬ ਮੈਂ ਇੱਕ ਗੱਲ ਪੁੱਛਣੀ ਸੀ ਪੁੱਛ ਹਰ ਇੱਕ ਬਜ਼ੁਰਗ ਵਾਈਬ੍ਰੇਸ਼ਨ ਤੇ ਕਿਉਂ ਹੁੰਦਾ ਏ ਉਹ ਮੇਰੀ ਗੱਲ ਸੁਣ ਲਾ ਤੇਰੀ ਦਾਦੀ ਨੂੰ ਕਹਿ ਜਾ ਡਾਰਲਿੰਗ ਤੇਰੀ ਨੂੰ ਮੈਂ ਤੈਨੂੰ ਦੱਸਾਂ ਲਓ ਜੀ ਕਾਲਾ ਉਹ ਕਿਹੜਾ ਹੈਗੀ ਆ ਇੱਥੇ ਕਹੀ ਜਾ ਬਹੁਤ ਅੱਛੇ ਤੇ ਫਿਰ ਜੇ ਬਾਬਾ ਫੇਸ ਟੂ ਫੇਸ ਕਹਿਣਾ ਤੇ ਦੱਸ ਆ ਵੀ ਗੋਟੇ ਮਲਾ ਕੇ ਠੀਕ ਹੈਗਾ ਬਹੁਤ ਮਹਿੰਗਾ ਮਿਲਦਾ ਉਹ ਇੱਕੋ ਵਾਰ ਲੱਗਣਾ ਨਾਲ ਹੀ ਦਾਦੀ ਦੇ ਫਰੰਟ ਫੇਸ ਟੂ ਫੇਸ ਗੱਲ ਹੋਏਗੀ ਤੇਰੀ ਉਹ ਤੂੰ ਫੋਨ ਮਲਾ ਦਾਦੀ ਨੂੰ ਆ ਲੈ ਮੈਂ ਕਹਿ ਦੇਣਾ ਹੁਣ ਇਹ ਕਹਿ ਦੇਣਾ ਲੈ ਮਲਾ ਫੋਨ ਬਾਬਾ ਆਪਣੀ ਉਮਰ ਦੇਖ ਤੇ ਆਪਣੀਆਂ ਹਰਕਤਾਂ ਦੇਖ ਹਲੇ ਉਮਰ ਕੀ ਹੈ ਲੈ ਮੇਰੀ ਤਾਂ 23 ਸਾਲਾਂ ਦਾ ਹੀ ਆ ਹਲੇ ਕਿੰਨੇ ਕੱਢ ਕੇ ਵਿੱਚੋਂ ਬਟਾ ਨਹੀਂ ਬਸ 23 ਸਾਲਾਂ ਦਾ ਮੈਂ ਮੈਨੂੰ ਤਾਂ 66 ਕੱਢਣੇ ਪੈਣੇ ਵਿੱਚੋਂ ਦੀ ਤਈਆਂ ਚੋਂ ਉਹ ਮੇਰਾ ਥਾ ਹੋ ਤਾਂ ਥੋੜਾ ਜਿਹਾ ਘੱਟ ਹੀ ਜੇ ਵਾਜੇ ਦੇ ਨਹੀਂ ਤੇਰੇ ਸ਼ਕਲ ਤੋਂ ਪਤਾ ਲੱਗਦਾ ਤੇਰੀ ਨਰਸਰੀ 'ਚ ਕੰਪਾਰਟਮੈਂਟ ਆਈ ਹੈ ਸਾਹਿਬ ਚ ਉਹ ਯਾਨੀ ਇੱਕ ਮਿੰਟ ਬਾਬਾ ਇੱਕ ਮਿੰਟ ਮੈਂ ਤੇਰੀ ਵੀ ਗੱਲ ਸੁਣਾ ਮੈਂ ਬੜੀ ਰਿਸਪੈਕਟ ਕਰਦਾ ਇਹ ਨਾ ਹੋਵੇ ਕਿ ਤੇਰੇ ਤੇ ਗੁੱਸਾ ਚੜ ਕੇ ਮੇਰਾ ਇਹ ਤੇ ਹੱਥ ਰੁੱਟ ਜਾਵੇ ਇਸ ਕਰਕੇ ਬਾਬਾ 2 ਮਿੰਟ ਦੇ ਮੇਰੇ ਇੱਧਰ ਵੀ ਕੋਈ ਨਵਾਂ ਮਸਲਾ ਪਿਆ ਹੋਇਆ ਮੈਂ ਇੱਧਰ ਤੋਂ ਬਾਬਾ ਸਾਡੇ ਨਵੀਂ ਮੈਡਮ ਆਈ ਅੱਜ ਉਹ ਮੇਰੀ ਉਹ ਕੀ ਤੇਰੇ ਡੈਡੀ ਦਾ ਡੈਡੀ ਹੈ ਜਿਹਨੂੰ ਦੱਸਣ ਦੇ ਆ ਉਦਾਂ ਦੱਸ ਦੋ ਜੀ ਉਦਾਂ ਕਿਹੜੀ ਗੱਲੋਂ ਦੱਸ ਦੋ ਇਹ ਕੋਈ ਨਮੈਸ਼ ਆਈ ਹੈ ਮੇਰੀ ਗੱਲ ਸੁਣ ਮੈਨੂੰ ਸੈਲਫੀ ਲੈਣੀ ਤਾਂ ਸਿਖਾ ਦੇ ਬਾਬਾ ਤੂੰ ਦਵਾਈ ਲੈ ਸੈਲਫੀ ਲੈਂਗਾ ਨਾ ਤੂੰ ਡਿੱਗ ਪੈਣਾ ਤੂੰ ਦਵਾਈ ਲੈ ਜਿਹਨੇ ਤੈਨੂੰ ਬਚਾਉਣਾ ਪਾਣੀ ਪੀਣਾ ਨਹੀਂ ਮੈਨੂੰ ਤੂੰ ਜੇ ਪੀਣਾ ਟਿਊਬਲ ਤੋਂ ਦੌੜ ਕੇ ਪੀਆ ਤੇ ਉਹ ਲੱਗਣੇ ਤੈਨੂੰ ਘੱਟੋ ਘੱਟ 2 ਸਾਲ ਮੇਰੇ ਕੋਲ ਆਉਂਦੇ ਫੇਰ ਗੱਲ ਕਰਾਂਗੇ 2 ਮਿੰਟ ਚੁੱਪ ਰਹੀ ਹੂੰ ਬਾਪੂ ਰੈਸਟ ਕਰ ਰੈਸਟ ਜੇ ਮੈਂ ਉਹਨੂੰ ਕਹਿੰਦਾ 2 ਮਿੰਟ ਚੁੱਪ ਰਹੀ ਤਾਂ ਤੂੰ ਵਿੱਚ ਬਕਵਾਸ ਕਰ ਰਿਹਾ ਉਹ ਮੇਰੀ ਗੱਲ ਸੁਣ ਉੱਧਰ ਗੱਲ ਕਰਨੀ ਹੈ ਗੱਲ ਸੁਣ ਥਾਣੇਦਾਰ ਇਹਨੂੰ ਇਹਦੇ ਚ ਬਾਬਾ ਤੂੰ ਹਟਦਾ ਹੈ ਨਹੀਂ ਕੀ ਖਾਇਆ ਇਹਨੂੰ ਜੇਬ ਕੀ ਮਿਲਿਆ ਤੈਨੂੰ ਰਸਤੇ 'ਚ ਬਾਬਾ ਓਏ ਇਹਨੂੰ ਮੇਰੇ ਗੀਜਾ 'ਚ ਪਾ ਦੇ ਯਾਰ ਬਾਬਾ ਜ਼ਰੂਰੀ ਨਹੀਂ ਸਾਰੀ ਸਕ੍ਰਿਪਟ ਇੱਕੋ ਹੀ ਸੈਗਮੈਂਟ 'ਚ ਕਰਨੀ ਹੈ ਆਪਾਂ ਥੋੜੀ ਰੱਖ ਲਈ ਅੱਗੇ ਵਾਸਤੇ ਆਰਾਮ ਨਾਲ ਹੋ ਜਾਂਦਾ ਹੀ ਕਈ ਵਾਰ ਐਕਸਾਈਟਡ ਹੋ ਜਾਂਦਾ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਡਮ ਜੀ ਤੁਸੀਂ ਦੱਸੋ ਕੀ ਨਾਂ ਸੀ ਆਪਣਾ ਤੁਹਾਡਾ ਲਵ ਯੂ ਟੂ ਲਵ ਯੂ ਟੂ ਓਕੇ ਤੇ ਤੁਹਾਡੀ ਫਿਰ ਲਵ ਯੂ ਦੀਦੀ ਨੇ ਹੋਰ ਕੀ ਦੇਖੋ ਤੁਸੀਂ ਉਹਦੇ ਸਾਹਮਣੇ ਡਿਊਟੀ ਉਹਦੀ ਜਗ੍ਹਾ ਡਿਊਟੀ ਕਰਨ ਆਏ ਹੋ ਅਤੇ ਮੈਂ ਦੇਖਿਆ ਕਿ ਤੁਸੀਂ ਡਰੈਸ ਡਰੂਸ ਈਵਨ ਕੰਗਨ ਵੀ ਉਹਦੇ ਪਰਾਂਦਾ ਵੀ ਤੁਸੀਂ ਇਹ ਤੁਹਾਡਾ ਆਪਣਾ ਖਬਰਾਂ ਪੜ੍ਹਦਾ ਰਿਹਾ ਨਹੀਂ ਮੈਂ ਖਬਰਾਂ ਪੜ੍ਹਦਾ ਤਾਂ ਨਹੀਂ ਕਾਲਾ ਜਾਦੂ ਪੜਿਆ ਕਰ ਜਿੱਦਾਂ ਤੇਰੀ ਸ਼ਕਲ ਅੱਛਾ ਮੈਨੂੰ ਇੱਕ ਚੀਜ਼ ਦੱਸੋ ਮੈਡਮ ਜੀ ਜਿੱਦਾਂ ਤੁਹਾਡੀ ਸਿਸਟਰ ਸਾਡਾ ਮਨ ਖਰਾਬ ਕਰਦੀ ਰਹਿੰਦੀ ਹੁੰਦੀ ਤੁਸੀਂ ਬੋਲੀਆਂ ਪਾ ਕੇ ਹਾਲਾਂਕਿ ਸਾਡੇ ਦਰਸ਼ਕਾਂ ਨੂੰ ਬਹੁਤ ਐਂਟਰਟੇਨ ਕਰਦੀ ਰਹੀ ਹੈ ਤੁਹਾਡੇ 'ਚ ਵੀ ਕੋਈ ਇੱਦਾਂ ਦਾ ਟੈਲੈਂਟ ਹੈ ਜਾਂ ਦੇਖੋ ਜੀ ਜੇ ਉੱਦਾਂ ਦੀ ਕੁਆਲਿਟੀਆਂ ਤੁਹਾਡੇ 'ਚ ਥੋੜ੍ਹੀਆਂ ਜਿਹੀਆਂ ਹੈਗੀਆਂ ਫਿਰ ਤਾਂ ਮੈਂ ਤੁਹਾਨੂੰ ਕੁਛ ਦਿਨ ਇੱਥੇ ਮਤਲਬ ਡਿਊਟੀ ਕਰਨ ਦੇ ਸਕਦਾ ਜੇ ਨਹੀਂ
ਤੇ ਫਿਰ ਮੈਂ ਕੰਪਲੇਨ ਲਿਖ ਦੂੰਗਾ ਡੀਐਸਪੀ ਸਾਹਿਬ ਨੂੰ। ਭਾਲੀ ਸਰ, ਐਕਚੁਅਲੀ ਮੈਂ ਟੈਲੈਂਟ ਦੀ ਭਰਮਾਰ ਹਾਂ, ਮੇਰੇ ਅੰਦਰ ਬਹੁਤ ਟੈਲੈਂਟ ਆ। ਵਿਸ਼ਾਲ ਪਰਮਾਰ? ਵਿਸ਼ਾਲ ਪਰਮਾਰ ਕਿ ਮੈਂ ਇੱਕ ਗੱਲ ਦੱਸਣਾ ਤੁਹਾਨੂੰ, ਮੇਰੇ ਨਾ ਦੀਦੀ ਨੇ ਸਮਝਾ ਕੇ ਭੇਜਿਆ, ਮੈਨੂੰ ਦੱਸਿਆ ਸੀਗਾ, ਦੀਦੀ ਕਹਿੰਦੇ ਸੀਗੇ ਵੀ ਡਿਊਟੀ ਨਾ ਬੜੀ ਇਮਾਨਦਾਰੀ ਨਾਲ ਕਰੀ, ਕਿਉਂਕਿ ਹਵਾ ਚੱਲਦੀ ਹੈ ਸਰਰ ਸਰਰ। ਇਹ ਵੀ ਦੀਦੀ ਨੇ ਕਿਹਾ ਹਵਾ ਚੱਲਦੀ ਹੈ ਸਰਰ ਸਰਰ? ਨਹੀਂ ਨਹੀਂ, ਮੈਨੂੰ ਦਿਸੀ ਨਹੀਂ ਹਵਾ, ਨਹੀਂ ਦਿਸੀ ਮੈਨੂੰ ਹਵਾ। ਬਾਬਾ ਤੇਰਾ ਕੁੜਤਾ ਉੱਡ ਜਾਣਾ, ਐਸੋ ਐਸੀ ਆਉਂਦੀ ਚ ਤੂੰ ਕਿਹੜੀ ਹਵਾ ਚ ਜਾਣਾ ਚਾਹਨਾ। ਓਏ ਮੇਰੀ ਗੱਲ ਸੁਣ ਬਾਬਾ, ਨਾ ਕਰ, ਤੈਨੂੰ ਸੁਣ ਲੈ ਪੁੱਤਰ, ਇਹ ਬਾਬੇ ਨੂੰ ਹੱਸਣ ਤੋਂ ਵੀ ਰੋਕ, ਜੇ ਜ਼ੋਰ ਦੀ ਹੱਸ ਪਿਆ ਤਾਂ ਵੀ ਗਿਆ, ਜੇ ਰੋ ਪਿਆ ਤਾਂ ਵੀ ਗਿਆ, ਇਹ ਬਾਬਾ ਜੇ ਸਾਡੇ ਪੱਲੇ ਪੈ ਗਿਆ ਪੁੱਤਰ ਕੰਮ ਖਰਾਬ ਹੋ ਗਿਆ। ਬਾਪੂ ਨੂੰ ਸਵਾ ਦੇਣੇ ਆ ਜੀ, ਸੋ ਜਾ ਪੁੱਤਰ, ਜੇ ਸੁੱਤਾ ਹੀ ਰਹੇਗਾ ਫਿਰ ਕੌਣ ਜ਼ਿੰਮੇਦਾਰ? ਨਹੀਂ ਨੀਂਦਰ ਚ ਸੌਂਗਾ ਜੀ, ਉਦਾਂ ਨਹੀਂ ਸੌਂਦਾ। ਉਹ ਤੇ ਜੇ ਪੱਕੀ ਨੀਂਦਰ ਚ ਸੌਂਗੇ ਫਿਰ ਕਿੱਦਾਂ ਠਾਵਾਂਗੇ? ਉਹ ਤੂੰ ਛੱਡ ਮੈਨੂੰ ਪਹਿਲਾਂ, ਹਵਾ ਦਿਖਾ ਕਿਹੜੀ ਆ ਸਰੜ ਸਰੜ। ਬਾਬਾ ਕੋਈ ਮਟਰ ਮੁਟਰ ਖਾ, ਤੂੰ ਸਰੜ ਦੇ ਪਿੱਛੇ ਪੈ ਗਏ। ਬਾਬਾ ਜੇ ਹੁਣ ਤੂੰ ਕਹਿਣਾ ਸਰੜ ਸਰੜ, ਤੈਨੂੰ ਮੈਂ ਨਾ ਆਪ ਖਰੜ ਛੱਡ ਕੇ ਆਇਆ ਤੇ ਜੋ ਮਰਜ਼ੀ ਕਹਿ ਦੀ ਸਰੜ ਸਰੜ। ਬਾਪੂ ਇਹ ਠਾਣਾ ਠਾਣਾ, ਕੁਰਾਲੀ ਦੀ ਲੈਟ ਅਲਗਾ ਮੂੰਹ ਆ ਬਾਬਾ ਤੇਰਾ, ਤਾਂ ਤੂੰ ਸਰੜ ਚ ਜਾਣਾ। ਖੱਟੀ ਹਰੀ ਲਾਲ ਜੀ, ਹੈਂ ਖੱਟੀ ਹਰੀ ਲਾਲ ਜੀ, ਤੂੰ ਲੈਟ ਚੱਟੀ ਆ, ਤੈਨੂੰ ਕਿੱਦਾਂ ਪਤਾ ਖੱਟੀ ਆ ਉਹ, ਤੂੰ ਚੱਟੀ ਆ ਉਹ? ਆ ਲੈ ਲੈ ਆ ਲੈ ਲੈ, ਇਹਦੇ ਲਾ ਦੇ। ਨਹੀਂ ਬਾਬਾ ਨਾ, ਥੋੜੀ ਜਿਹੀ ਸਾਨੂੰ ਅੱਗੇ ਗੱਲ ਵਧਾਉਣ ਦੇ, ਤੂੰ ਬੜਾ ਬਹੁਤ ਵਿੱਚ ਪੰਗੇ ਲੈਣਾ। ਹਾਂਜੀ, ਤੇ ਇਹ ਜਿਹੜਾ ਮੈਡਮ ਤੁਸੀਂ ਵਿੱਚ ਸਾਨੂੰ ਹਵਾ ਦਾ ਝੌਂਕਾ ਦਿਖਾਇਆ, ਇਹ ਕੀ ਸੀ? ਭਾਲੀ ਸਰ, ਇਹ ਨਾ ਦਰਅਸਲ ਮੇਰਾ ਸ਼ੁਰੂ ਤੋਂ ਤਕੀਆ ਕਲਾਮ ਰਿਹਾ। ਵਾਹ ਜੀ ਵਾਹ, ਘਰ ਤੁਹਾਡੇ ਕੋਲ ਤਕੀਆ ਹੈ, ਨਹੀਂ ਤੇ ਇੱਥੇ ਤੁਹਾਡੇ ਕੋਲ ਕਲਾਮ ਵੀ ਹੈ ਨਾ? ਕਲਾਮ ਸਾਹਿਬ ਤੇ ਹੁਣ ਪੂਰੇ ਹੋ ਗਏ ਨੇ, ਪਰ ਅਸੀਂ ਨਾਲ ਨਾਲ ਕਰਦੇ ਰਹਿੰਦੇ ਹਾਂ। ਅੱਛਾ, ਉਹਨਾਂ ਦੀ ਗੱਲ ਮੇਰੇ ਨਾਲ ਪੜਦਾ ਰਿਹਾ, ਕਲਾਮ ਮੇਰੇ ਨਾਲ। ਬਸ ਜਿਹੜੀ ਗੱਲ ਨੂੰ ਮੈਂ ਛੱਡਣ ਨੂੰ ਕਹਿੰਦਾ ਉਹਨੂੰ ਤੋਰੀ ਜਾਂਦੇ ਹੋ। ਉਹ ਬਾਬਾ ਕੀ ਹੋ ਗਿਆ, ਤੇਰੀ ਉਮਰ ਵੀ ਬਹੁਤ ਹੈ ਤੇ ਤੇਰੇ ਕੋਲ ਪੈਸੇ ਵੀ ਨਹੀਂ ਹੋਣੇ ਕੇਸ ਚੱਲਣ ਲਈ, ਇਹ ਯਾਦ ਰੱਖੀ। ਸੋ ਇਸ ਗੱਲਾਂ ਨੇ ਇਹਨਾਂ ਗੱਲਾਂ ਨੂੰ ਅਵਾਇਡ ਕਰ। ਉਹ ਪੁੱਤਰ ਇੰਨੇ ਫੋਨ, ਇੱਕ ਮਿੰਟ ਠੀਕ ਆ, ਮੈਂ ਦੇਖਦਾ ਜੇ ਮੈਨੂੰ ਗੱਲ ਕਰ ਦਿਓ, ਤੁਹਾਡੇ ਨਾਲ ਮੈਂ ਹੋਰ ਸਾਰੀਆਂ ਗੱਲਾਂ ਕਰਨੀਆਂ, ਕਿਉਂਕਿ ਨਵਾਂ ਬੰਦਾ ਇੱਕਦਮ ਕੋਈ ਮੁਲਾਜ਼ਮ ਆ ਜਾਵੇ ਤੇ ਮੈਨੂੰ ਪੂਰੀ ਤਫਤੀਸ਼ ਕਰਨੀ ਪੈਂਦੀ ਹੈ। ਹੈਲੋ, ਹਾਂ ਹੈਲੋ, ਸਤਿ ਸ਼੍ਰੀ ਅਕਾਲ ਪਾਲੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਆ, ਤੁਸੀਂ ਸੁਣਾਓ? ਬਸ ਜੀ ਬਹੁਤ ਵਧੀਆ ਜੀ, ਬਹੁਤ ਸੋਹਣਾ ਪ੍ਰੋਗਰਾਮ ਲੱਗਦਾ। ਸ਼ੁਕਰੀਆ ਸ਼ੁਕਰੀਆ ਮੈਮ, ਸ਼ੁਕਰੀਆ। ਤੁਸੀਂ ਪਹਿਲੇ ਵੀ ਕਰਦੇ ਰਹੇ ਹੋ ਨਾ ਫੋਨ? ਤੁਸੀਂ ਦੇਖਦੇ ਤਾਂ ਹੈਗੇ ਨਾ ਸ਼ੋਅ, ਤਾਂ ਦੇਖਦੇ ਹੋ ਨਾ? ਬਾਪੂ ਸਤਿ ਸ਼੍ਰੀ ਅਕਾਲ। ਬਾਪੂ ਸੌ ਗਏ ਹੈਂ? ਕੀ ਹੋ ਗਿਆ? ਬਹੁਤ ਅੱਛੇ ਹੋ ਗਿਆ, ਤੇਰੀ ਆਖਰੀ ਪਾਸ ਨਿਕਲ ਗਈ। ਜਗਾਓ ਜਗਾਓ ਯਾਰ, ਇਹਨੂੰ ਵੈਸੇ ਵੀ ਬਾਬੇ ਨੂੰ ਡੋਸ ਦੀ ਲੋੜ ਹੈ। ਬੈਰੀ ਦੁਸ਼ਮਣ ਬਣ ਗਏ ਮਾਪੇ ਬੁੱਢੇ ਨਾ ਦਿੱਤੀਆਂ ਲਾਵਾਂ, ਇੱਕ ਚਿੱਤ ਕਰਦਾ ਬਹਿ ਜਾ ਹਟ ਕੇ, ਇੱਕ ਚਿੱਤ ਕਹਿੰਦਾ ਬਹਿ ਜਾ ਹਟ ਕੇ, ਇੱਕ ਚਿੱਤ ਕਹਿੰਦਾ ਜਾਵਾਂ ਬਹਿ ਕੇ ਪਟੜੇ ਤੇ, ਬੈਣ ਬੁੱਢੇ ਦੇ ਪਾਵਾਂ ਲਓ ਜੀ। ਉਹ ਤੂੰ ਫੋਨ ਕੱਟ ਤਾਂ ਮੈਨੂੰ ਮਾਰਨ ਨੂੰ ਫਿਰਦੀ ਆ ਭਾਈ, ਮੈਂ ਕਹਿੰਦਾ ਬਾਬਾ ਤੇਰਵਾਂ ਕਰਾ ਕੇ ਜਾ, ਕਿਹੜੇ ਖਾਤੇ ਖਲਾਣ ਲੱਗ ਗਿਆ? ਹਫਤੇ ਤੱਕ, ਹਫਤੇ ਵਾਸਤੇ ਕਿਹੜਾ ਖਾਤਾ ਖਲਾਣਾ ਤੂੰ? ਮੇਰੀ ਗੱਲ ਸੁਣ ਲਾ, ਦੇਖ ਪੁਲਿਸ ਕਾਹਦੇ ਵਾਸਤੇ ਹੁੰਦੀ ਆ ਭਾਈ, ਮੇਰੀ ਗੱਲ ਸੁਣ, ਪੁਲਿਸ ਹੁੰਦੀ ਆ ਲੋਕਾਂ ਦੀ ਹੈਲਪ ਕਰਨ ਵਾਸਤੇ। ਮੈਨੂੰ ਹੈਲਪ ਦਾ ਵੀ ਪਤਾ ਹੋਵੇ? ਮੈਂ ਤੇ ਮੈਨੂੰ ਸਾਰਾ ਪਤਾ, ਮੈਨੂੰ ABC ਵੀ ਆਉਂਦੀ ਆ। ਕੀ ਆਉਂਦੀ? ABC ਆਉਂਦੀ ਬਾਬਾ ਤੈਨੂੰ? ਕਿਹੜੇ ਕਾਲਜ ਪੜਿਆ ਤੂੰ? ਮੈਂ ABC ਆਉਂਦੀ ਆ, ਮੇਰੇ ਕਾਲਜ ਦਾ ਨਾਮ ਭੁੱਲ ਗਿਆ, ਚੇਤਾ ਭੁੱਲ ਗਿਆ, ਮਾੜਾ ਨਾ ਮੇਰਾ ਚੇਤਾ ਥੋੜਾ ਜਾ। ਤੇ ਚੇਤਾ ਆਪਣਾ ਇਥੋਂ ਲੰਘੇਗਾ ਨਾ ਚੌਕ ਚੋਂ, ਤੇ ਸੱਜੇ ਹੱਥ ਦੁਕਾਨ ਆਣੀ, ਉੱਥੋਂ ਚੇਤਾ ਲੈ ਲਈ ਇੱਕ ਨਵਾਂ। ਹਾਂ ਮਿਲ ਜਾਂਦਾ। ਕਿੰਨਾ ਕੁ ਮਹਿੰਗਾ ਮਿਲਦਾ? ਚੱਲ 2 ਹਫ਼ਤੇ ਤੇ ਚੱਲੇ, ਜੇ ਸੈਕਿੰਡ ਹੈਂਡ ਲੈਣਾ ਤਾਂ ਆਨਲਾਈਨ ਲੈ ਲਾ।
ਸੈਕਿੰਡ ਹੈਂਡ ਦਵਾ ਦੇ ਚੱਲ। ਬਸ ਠੀਕ ਆ, ਸ਼ਕਲ ਸੈਕਿੰਡ ਹੈਂਡ ਕਰ ਲਈ ਹੈ ਬਾਬਾ, ਸੈਕਿੰਡ ਹੈਂਡ ਚੀਜ਼ਾਂ ਯੂਜ਼ ਕਰ ਕਰਕੇ ਤੂੰ। ਨਹੀਂ ਮੈਂ ਨਾ ਬਦਾਮ ਵੀ ਖਾਂਦਾ ਹੁੰਦਾ ਸੀ ਪਰ ਕਿਹਦੇ ਚੋਰੀ ਕਰਕੇ? ਚੋਰੀ ਤੈਨੂੰ ਦਿੰਦਾ ਕੌਣ ਸੀ ਬਦਾਮ? ਉਹ ਮੈਨੂੰ ਪੈਨਸ਼ਨ ਮਿਲਦੀ ਆ ਯਾਰ, ਮੈਂ ਉਹਦੇ ਲੈ ਕੇ ਆਉਂਦਾ ਸੀਗਾ। ਤੂੰ ਯਾਰ, ਤੂੰ ਇੱਕ ਗੱਲ ਹੁੰਦੀ ਆ। ਅੱਛਾ ਅੱਛਾ ਅੱਛਾ, ਮੈਂ ਉਹੀ ਸੋਚਾਂ ਕਿ ਸੜੇ ਹੋਇਆ ਖਰੋਟ ਵਰਗਾ ਬਾਬਾ ਤੇਰਾ ਮੂੰਹ ਹੈ ਤੇ ਤੂੰ ਬਦਾਮ ਕਿੱਦਾਂ ਖਾ ਲੈਂਦਾ? ਮੇਰੀ ਗੱਲ ਸੁਣ ਲਾ, ਮੇਰੇ ਦੰਦ 4-5 ਹੈਗੇ ਆ, ਹਲੇ ਮੈਂ ਦੰਦੀ ਵੱਢਣੀ ਆ ਤੇਰੇ। ਮੈਂ ਤੈਨੂੰ ਦੱਸ ਬਾਬਾ, ਮੈਂ ਦੰਦੀ ਵਢਾਣੀ ਆ, ਮੈਂ ਗੁਤਕਧਾਰੀਆਂ ਨਹੀਂ ਕਰਾਣੀਆਂ ਕਿ ਕਈ ਜਗ੍ਹਾ ਖਾਲੀ ਤੇ ਇੰਜ ਇੰਜ ਹੁੰਦਾ ਰਵੇ। ਮੇਰੀ ਗੱਲ ਸੁਣ ਲਾ, ਮੈਨੂੰ ਇੱਕ ਚੀਜ਼ ਦੱਸ ਬਾਬਾ, ਜਦੋਂ ਅੰਬ ਖਾਣਾ ਤੈਨੂੰ ਜ਼ਿਆਦਾ ਮਜ਼ਾ ਆਉਂਦਾ ਕਿ ਅੰਬ ਨੂੰ? ਅੰਬ ਤਾਂ ਮੈਂ ਕਦੇ ਸੋਚਿਆ ਨਹੀਂ। ਜਿਹੜੀ ਚੀਜ਼ ਤੰਗ ਕਰਦੀ ਨਾ ਕਢਵਾਉਣਾ ਤੇਰੀ ਸ਼ਾਮ ਨੂੰ ਮੈਥੋਂ। ਹਾਂਜੀ ਮੈਡਮ ਜੀ, ਤੁਸੀਂ ਦੱਸੋ, ਮੈਂ ਤੁਹਾਨੂੰ ਇੱਕ ਕੁਐਸਚਨ ਕੀਤਾ ਸੀ ਕਿ ਜਿੱਦਾਂ ਤੁਹਾਡੀ ਸਿਸਟਰ ਟੈਲੈਂਟਡ ਆ ਗਾਣੇ ਗੁਣੇ ਬੋਲੀਆਂ ਸੁਣਾਉਂਦੀ ਸੀ, ਤੇ ਤੁਸੀਂ ਵੀ, ਤੁਹਾਨੂੰ ਵੀ ਕੁਝ ਟੈਲੈਂਟ ਹੈਗਾ ਤੁਹਾਡੇ ਚ? ਮੇਰੇ ਅੰਦਰ ਬਹੁਤ ਟੈਲੈਂਟ ਹੈ। ਅੱਛਾ, ਤੁਸੀਂ ਕੀ ਨੱਕ ਨਾਲ ਟਰੱਕ ਖਿੱਚ ਲੈਂਦੇ ਹੋ? ਤਾਂ ਹੀ ਲੱਭਾ ਨਹੀਂ, ਮੈਂ ਡਾਂਸ ਕਰ ਲੈਣੀ ਆ ਦੀਦੀ ਤੋਂ ਨਾਲ, ਸੋਨਾ ਡਾਂਸ ਕਰ ਲੈਣੀ ਆ ਦੀਦੀ ਤੋਂ। ਸੋਨਾ ਡਾਂਸ ਜੀ, ਇਹਦਾ ਮਤਲਬ ਦੀਦੀ ਤੇ ਸੋਨਾ ਕਰਦੀ ਨਹੀਂ ਤੂੰ, ਹਲਕਾ ਜਿਹਾ ਚੰਗਾ ਕਰ ਲੈਂਦੀ? ਨਹੀਂ ਮਤਲਬ ਮੈਂ ਕੰਪੀਟੀਸ਼ਨ ਜਿੱਤੇ ਹੋਏ ਨੇ ਨਾ, ਉਹਨਾਂ ਨੇ ਜਿੱਤੇ ਨਹੀਂ ਸੀਗੇ। ਅੱਛਾ ਅੱਛਾ, ਤੁਸੀਂ ਕਿੱਦਾਂ ਜਿੱਤੇ ਸੀ? ਮੈਂ ਜਦੋਂ ਗਿੱਧੇ 'ਚ ਮੈਂ ਜਿੱਤੀ ਹਾਂ, ਯੂਥ ਫੈਸਟੀਵਲ ਵਿੱਚ ਵੀ ਮੈਂ ਬਹੁਤ ਪਰਫਾਰਮ ਕੀਤਾ ਹੈਗਾ। ਅੱਛਾ ਅੱਛਾ, ਕਾਫੀ ਤੁਸੀਂ ਪਰਫਾਰਮ, ਤੇ ਕੋਈ ਜਲਵਾਏ ਜਲੂਸਮ ਦਿਖਾਓ ਸਾਡੇ। ਸਰੜ ਸਰੜ ਬਾਬਾ ਮੇਰੀ ਸੁਣ ਗੱਲ, ਜੇ ਤੂੰ ਇੱਕ ਵਾਰੀ ਹੋਰ ਕੀਤਾ ਨਾ ਬਾਬਾ, ਤੇਰਾ ਆਖਰੀ ਸਰੜ ਸਰੜ ਹੋਣਾ ਉਹ, ਤੇ ਕੀ ਕਰੇਗਾ ਫਿਰ ਜੇ ਤੇਰੇ ਕੋਲ ਬਚੇਗਾ ਆਖਣੀ ਪਿੱਛੇ? ਬਾਬਾ ਕਿਸੇ ਢਿੱਲੇ ਸਪਰਿੰਗ ਵਰਗਾ ਮੂੰਹ ਹੈ ਤੇਰਾ, ਜੇ ਗੌਰ ਨਾ ਦੇਖੇ ਤੂੰ। ਹਾਂਜੀ ਕੋਈ ਸੁਣਾਓ ਜੀ, ਕੋਈ ਸਾਡੇ ਦਰਸ਼ਕਾਂ ਨੂੰ ਕੋਈ ਗਾਣਾ ਗੁਣਾ ਸੁਣਾਓ ਜੀ। ਬਾਬਾ ਗਾਣਾ ਸੁਣਨਾ, ਉਹ ਬਾਬਾ ਗਾਣਾ ਸੁਣਨਾ, ਬਾਬਾ ਨਵੀਂ ਮੈਡਮ ਗਾਣਾ ਸੁਣਾਊਗੀ। ਨਹੀਂ ਗਾਣਾ ਨਹੀਂ ਯਾਰ, ਇਹਨੂੰ ਕਦੇ ਇੱਕ ਵਾਰੀ ਕਰ ਦੇ ਯਾਰ। ਬਾਬਾ ਜੀ ਤਾਂ ਪਿੱਛੇ ਹੀ ਪੈ ਗਏ ਨੇ, ਬਹੁਤ ਸ਼ੁਕਰ ਕਰੋ ਤੁਹਾਡੇ ਪਿੱਛੇ ਕੋਈ ਤੇ ਪਿਆ। ਅੱਛਾ ਮੈਂ ਦੇਖਿਆ, ਮੈਂ ਤੁਹਾਡੀ ਦੋਨਾਂ ਭੈਣਾਂ ਪਿੱਛੇ ਜ਼ਿਆਦਾ ਬਾਬੇ ਹੀ ਪੈਂਦੇ ਆ ਪਿੱਛੇ। ਸਰ ਮੇਰੀ ਗੱਲ ਸੁਣੋ, 204 ਵਾਲੇ ਆ ਜਿਹਨਾਂ ਦਾ ਫੋਨ ਆਉਂਦਾ ਤੇ ਯਾ ਜਾ ਬਾਬਾ। ਤੁਹਾਨੂੰ ਕਿਤੇ ਬਚਪਨ ਚ ਤੇ ਨਹੀਂ ਕੁੰਡਲੀਆਂ ਚ ਦੱਸਤਾ ਕਿ ਤੁਹਾਡੇ ਜ਼ਿੰਦਗੀ ਚ ਬਾਬੇ ਲਿਖੇ ਆ?